जी अस्सलाम वालेकुम। मैं उम्मीद करता हूँ कि सब दोस्त खैरियत से होंगे। ਤੁਸੀਂ ਜਾਣਦੇ ਹੋ ਮੈਂ ਤੁਹਾਡਾ ਸ਼ੌਕਤ ਦਾ ਵਲੌਗ ਹਾਂ ਤੇ ਨਾਜ਼ਰੀਨ ਅਸੀਂ ਅੱਜ ਤੁਹਾਨੂੰ ਇੱਕ ਪਿੰਡ ਦਾ ਵਿਜ਼ਿਟ ਕਰਵਾ ਰਹੇ ਹਾਂ। ਦੇਖੋ ਪਿੰਡ ਕਾਫੀ ਦੂਰ ਹੈ, ਅਸੀਂ ਪਿੰਡ ਤੋਂ ਕਾਫੀ ਬਾਹਰ ਆਏ ਹੋਏ ਹਾਂ ਤੇ ਦੇਖ ਸਕਦੇ ਹੋ ਤਿੱਲੀ ਲੱਗੀ ਹੋਈ ਹੈ। 8ਵੇਂ ਮਹੀਨੇ ਤਿੱਲੀ ਜਿਹੜੀ ਹੈ ਉਹ ਵੀ ਕੱਟੀ ਜਾਣੀ ਹੈ ਤੇ ਇਨਸ਼ਾਅੱਲਾ ਵੀ ਆਪਣੇ ਦੋਸਤਾਂ ਨੂੰ ਬਹੁਤ ਜਲਦ ਦਿਖਾਵਾਂਗੇ। ਔਰ ਇੱਧਰ ਤੇ ਰੋਡ ਚੈੱਕ ਕਰੋ ਤੁਸੀਂ, ਸੜਕਾਂ ਕੱਚੀਆਂ ਸੜਕਾਂ, ਤੇਰੇ ਪਿੰਡ ਦੀਆਂ ਕੱਚੀਆਂ ਸੜਕਾਂ ਤੋਂ ਮੈਂ ਮੋਟਰਵੇ ਕੁਰਬਾਨ ਕਰਾਂ। ਇਹ ਗਾਣਾ ਵੀ ਹੈਗਾ ਇਹਦਾ ਤੇ ਸਾਡਾ ਮਕਸਦ ਇਹ ਹੀ ਹੁੰਦਾ ਕਿ ਜਿਹੜੀ ਸਾਡੇ ਦੋਸਤਾਂ ਤੱਕ ਸਾਡੀ ਵੀਡੀਓ ਪਹੁੰਚੇ, ਅੱਛੇ ਤੋਂ ਅੱਛੀ ਵੀਡੀਓ ਪਹੁੰਚ ਸਕੇ, ਦੇਖੋ ਦੇਖ ਸਕਣ, ਗਾਉਂ ਦੇ ਮਾਹੌਲ ਚੈੱਕ ਕਰ ਸਕਣ। ਔਰ ਇਹਦੇ ਨਾਲ ਇੱਕ ਬਹੁਤ ਵੱਡਾ ਜਿਹਾ ਖਾਲਾ ਹੈ, ਦੇਖ ਸਕਦੇ ਹੋ ਉਹ ਫਸਲਾਂ ਨਜ਼ਰ ਆਉਣਗੀਆਂ। ਔਰ ਇਹ ਮੇਨ ਤਾਰਾਂ ਲੰਘ ਰਹੀਆਂ, ਦੇਖ ਸਕਦੇ ਕਰੂੰ ਕਿ ਐਸੀ ਆਵਾਜ਼ ਸ਼ੌਕਣ ਦੀ ਆ ਰਹੀ, ਸ਼ਰਟ ਤਕਰੀਬਨ ਕੋਈ ਕਾਫੀ ਉਚਾਈ ਹੈ ਦੇਖੋ ਤਾਰਾਂ ਦੀ ਇੱਥੋਂ, ਲੇਕਿਨ ਫਿਰ ਵੀ ਤਾਰਾਂ ਦੀ ਛੜ ਬਹੁਤ ਹੈ। ਮੇਨ ਵੱਡੀ ਲਾਈਨ ਲੰਘ ਰਹੀ ਹੈ, ਇਹ ਦੇਖ ਸਕਦੇ ਹੋ ਸੜਕ ਦਾ ਹਾਲ ਕੀ ਹੋਇਆ ਬਾਰਿਸ਼ ਨਾਲ। ਤੇ ਸਾਰੀ ਰਾਤ ਇੱਥੇ ਬਾਰਿਸ਼ ਹੁੰਦੀ ਰਹੀ ਹੈ। ਸਾਡੀ ਵੀਡੀਓ ਪੂਰੀ ਦੇਖਣੀ ਹੈ, ਅੱਛੇ ਲੱਗੇ ਲਾਈਕ ਕਰਨਾ, ਕਮੈਂਟ ਕਰਨਾ, ਸਬਸਕ੍ਰਾਈਬ ਕਰਨਾ ਤਾਂ ਕਿ ਜਿਹੜੀ ਆਉਣ ਵਾਲੀ ਨੈਕਸਟ ਵੀਡੀਓ ਸਾਡੇ ਦੋਸਤਾਂ ਤੱਕ ਪਹੁੰਚੇ ਔਰ ਦੇਖ ਕੇ ਇੰਜੋਏ ਕਰ ਸਕਣ। ਅਸੀਂ ਆ ਤੁਹਾਨੂੰ ਕਲੋਜ਼ ਤੋਂ ਤਿਲ ਚੈੱਕ ਕਰਵਾਉਂਦੇ ਹਾਂ। ਇਹ ਦੇਖੋ ਜਿਹੜੇ ਤਿਲ ਬਹੁਤ ਸ਼ੌਕ ਨਾਲ ਖਾਂਦੇ ਹੋ, ਅਕਸਰ ਨਾਨ ਤੇ ਲੱਗੇ ਹੁੰਦੇ ਉਹਲੇ ਤਿਲ ਜੇ। ਬਾਰਿਸ਼ ਸਾਰੀ ਰਾਤ ਜਿਹੜੀ ਹੈ ਕਿਨਮਿਨ ਹੁੰਦੀ ਰਹੀ ਹੈ ਤੇ ਇਸ ਵਜ੍ਹਾ ਤੋਂ ਜਿਹੜਾ ਇਹ ਸੜਕ ਦਾ ਬਹੁਤ ਬੁਰਾ ਹਾਲ ਹੋਇਆ ਪਿਆ, ਬਹੁਤ ਜ਼ਿਆਦਾ ਹੀ ਬੁਰਾ, ਦੇਖ ਸਕਦੇ ਹੋ। लाइक करना है, कमेंट करना है, सब्सक्राइब करना है और बेल आइकन ਨੂੰ ਦਬਾਉਣਾ नहीं भूलना है ਤਾਂ ਕਿ ਜਿਹੜੀ ਅਸੀਂ ਵੀਡੀਓ ਸਾਡੀ ਪੋਸਟ ਹੋਵੇ ਉਹ ਸਾਡੇ ਦੋਸਤਾਂ ਤੱਕ ਸਾਰਿਆਂ ਤੋਂ ਪਹਿਲਾਂ ਪਹੁੰਚੇ। ਤੇ ਔਰ ਟਾਈਮ ਟੇਬਲ ਦਾ ਤੁਹਾਨੂੰ ਪਤਾ ਹੋਣਾ ਹੈ, ਇਨਸ਼ਾਅੱਲਾ ਜਿਸ ਟਾਈਮ ਅਸੀਂ ਵੀਡੀਓ ਪੋਸਟ ਕਰੀ ਦੀ ਹੈ ਉਸ ਟਾਈਮ ਹੀ ਅਸੀਂ ਕਰਦੇ ਹਾਂ। ਸਿਰਫ ਆਪਣੇ ਦੋਸਤਾਂ ਲਈ ਅਸੀਂ ਬਾਹਰ ਅੰਦਰ ਨਿਕਲੀ ਦਾ ਇਸ ਵਜ੍ਹਾ ਤੋਂ ਕਿ ਜਿਹੜੇ ਅਕਸਰ ਸ਼ਹਿਰ ਨੇ ਉਹਨਾਂ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਕੋਈ ਗਾਉਂ ਤਾਂ ਹੁੰਦਾ ਹੀ ਹੈ, ਛੋਟਾ ਮੋਟਾ ਮੱਲਾ ਜਾਂ ਗਾਉਂ ਹੁੰਦਾ ਹੀ ਹੁੰਦਾ ਹੈ। ਤੇ ਦੇਖ ਸਕਦੇ ਹੋ ਕਮਾਦ ਹੀ ਮਾਸ਼ਾਅੱਲਾ ਕਾਫੀ ਵੱਡਾ ਹੋ ਗਿਆ ਹੈ, ਲੇਕਿਨ ਇਹਦੇ ਜਿਹੜਾ 12ਵੇਂ ਮਹੀਨੇ 10ਵੇਂ 12ਵੇਂ ਮਹੀਨੇ ਤੱਕ ਇਹ ਵੀ ਕਾਸ਼ਤ ਹੋਏਗਾ ਤੇ ਇਹ ਵੀ ਤੁਹਾਨੂੰ ਵਿਜ਼ਿਟ ਕਰਾਵਾਂਗੇ। ਉਮੀਦ ਕਰਨਾ ਕਿ ਤੁਹਾਨੂੰ ਸਾਰਿਆਂ ਨੂੰ ਸਾਡਾ ਅੱਜ ਦਾ ਵਲੋਗ ਅੱਛਾ ਲੱਗੇਗਾ। ਲਾਈਕ ਕਰਨਾ, ਕਮੈਂਟ ਕਰਨਾ, ਸਬਸਕ੍ਰਾਈਬ ਕਰਨਾ ਤੇ ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।